ਇਹ ਜਿਹੜੀਆਂ ਇਮਾਰਤਾਂ ਨੇ ਇਹ ਸੀਮੈਂਟਡ ਦੀ ਇਮਾਰਤਾਂ ਦੇ ਨਾਲੋਂ ਲੱਖਾਂ ਗੁਣਾ ਵਧੀਆਂ ਨੇ ਕਿ ਇਹ ਜਿਹੜੀ ਮਟੀਰੀਅਲ ਲੱਗਿਆ ਇਹ ਜੀਵੰਤ ਮਟੀਰੀਅਲ ਹੈ। ਪਰ ਜਿਹੜਾ ਅਸੀਂ ਥੋੜਾ ਸੀਮੈਂਟ ਦੇ ਵਿੱਚ ਚਲੇ ਜਾਂਦੇ ਹਾਂ, ਸੀਮੈਂਟ ਜੜ ਹੋ ਜਾਂਦਾ ਹੈ ਕੁਝ ਸਮੇਂ ਤੋਂ ਬਾਅਦ। ਟੀਮ ਦੀ ਸਾਡੀ ਇਹੀ ਮਨਸ਼ਾ ਸੀ ਕਿ ਇਹਨੂੰ ਉਸੇ ਤਰ੍ਹਾਂ ਹੀ ਜਾਗਰਤ ਕੀਤਾ ਜਾਵੇ ਜਿਵੇਂ ਗੁਰੂ ਅਰਜਨ ਦੇਵ ਜੀ ਦੇ ਵੇਲੇ ਜਦੋਂ ਧਾਮਾਂ ਦੀ ਸੇਵਾ ਹੋਈ ਹੈ, ਚੂਨੇ ਦੀ ਪਸਾਈ ਹੋਣੀ ਤੇ ਇਸੇ ਤਰ੍ਹਾਂ ਇੱਟਾਂ ਤਿਆਰ ਕਰਨੀਆਂ ਕਿ ਉਸੇ ਤਰੀਕੇ ਨਾਲ ਬਿਲਡਿੰਗ ਨੂੰ ਤਿਆਰ ਕੀਤਾ ਜਾਵੇ। ਤੇ ਮਹਾਰਾਜ ਨੇ ਕਿਰਪਾ ਕੀਤੀ ਹੈ, ਇਹ ਮੇਰੀ ਆਪਣੀ ਸੋਚ ਹੈ ਕਿ 21ਵੀਂ ਸਦੀ ਦੇ ਵਿੱਚ ਜਦੋਂ ਲਿਖਿਆ ਜਾਏਗਾ ਤੇ ਇਹ ਜਿਹੜੀ ਸੇਵਾ ਹੈ ਇਹਨੂੰ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਏਗਾ। 21ਵੀਂ ਸਦੀ ਦੀ ਇਹ ਮਹਾਨ ਸੇਵਾ ਚੱਲ ਰਹੀ ਹੈ। ਆਪ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਆ ਕੇ ਦਰਸ਼ਨ ਪਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਟਿੱਕਾ ਸਿੰਘ ਹੈ। ਮੈਂ ਹਵੇਲੀ ਸਾਹਿਬ ਦੇ ਵਿੱਚ ਖੜਿਆ ਹੋਇਆ ਹਾਂ ਔਰ ਹਵੇਲੀ ਸਾਹਿਬ ਤੱਕ ਪਹੁੰਚਣ ਦੀ ਜਿਹੜੀ ਜਰਨੀ ਹੈ ਇਹ ਯਮੁਨਾ ਨਗਰ ਤੋਂ ਸ਼ੁਰੂ ਹੁੰਦੀ ਹੈ। ਮੇਰਾ ਜਨਮ ਯਮੁਨਾ ਨਗਰ ਮਾਡਲ ਟਾਊਨ ਦੇ ਵਿੱਚ ਹੋਇਆ ਔਰ ਸ਼ੁਰੂ ਤੋਂ ਧਾਰਮਿਕ ਗ੍ਰੰਥ ਵਿੱਦਿਆ ਹਾਸਲ ਕਰਨ ਦਾ ਬੜਾ ਸ਼ੌਂਕ ਸੀ ਤੇ ਮਾਤਾ ਪਿਤਾ ਦੀ ਆਗਿਆ ਦੇ ਨਾਲ ਦਾਸ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਸੰਥਿਆ ਦਮਦਮੀ ਟਕਸਾਲ ਤੋਂ ਪ੍ਰਾਪਤ ਕੀਤੀ ਹੈ। ਦਸਮ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਬਾਬਾ ਬਿਧੀ ਚੰਦ ਦਲ ਗਿਆਨੀ ਗੁਰਦੇਵ ਸਿੰਘ ਜੀ ਲੰਬੜਦਾਰ ਜੀ ਦੇ ਪਾਸੋਂ ਪ੍ਰਾਪਤ ਕੀਤੀ ਹੈ ਔਰ ਸਮੇਂ ਅਨੁਸਾਰ ਕਾਫੀ ਮਹਾਂਪੁਰਸ਼ਾਂ ਦੇ ਕੋਲ ਰਹਿ ਕੇ ਦਾਸ ਨੇ ਵਿੱਦਿਆ ਪ੍ਰਾਪਤ ਕੀਤੀ ਹੈ। ਸੋ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਮੌਕਾ ਮਿਲਿਆ ਇਤਿਹਾਸਿਕ ਸਥਾਨਾਂ ਦੇ ਉੱਤੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੇ ਪਾਸ ਵੀ ਰਹਿਣ ਦਾ ਮੌਕਾ ਮਿਲਿਆ। ਮਲੇਰਕੋਟਲਾ ਧਲੇਰ ਪਿੰਡ ਦੇ ਵਿੱਚ 6ਵੇਂ ਪਾਤਸ਼ਾਹ ਦਾ ਗੁਰਦੁਆਰਾ ਹੈ ਰੋੜਾ ਸਾਹਿਬ, ਉੱਥੇ ਰਹੇ ਹਾਂ। ਇਸ ਤੋਂ ਉਪਰੰਤ ਜੋਤੀਸਰ ਸੰਗਰੂਰ ਦੇ ਵਿੱਚ ਉੱਥੇ ਰਹੇ ਹਾਂ ਔਰ ਸ੍ਰੀ ਦਰਬਾਰ ਸਾਹਿਬ ਦੇ ਟੈਸਟ ਨਿਕਲੇ ਸੀ ਗ੍ਰੰਥੀ ਸਿੰਘ, ਹੈੱਡ ਗ੍ਰੰਥੀ ਸਿੰਘਾਂ ਦੇ ਔਰ ਦਾਸ ਨੇ ਗੁਰੂ ਕਿਰਪਾ ਦੇ ਦੁਆਰਾ ਹੈੱਡ ਗ੍ਰੰਥੀ ਦਾ ਟੈਸਟ ਪਾਸ ਕੀਤਾ ਔਰ ਮੇਰੀ ਡਿਊਟੀ ਬਤੌਰ ਗ੍ਰੰਥੀ ਨਾਨਕਿਆਣਾ ਸਾਹਿਬ ਜੋ ਨਾਭਾ ਪਟਿਆਲਾ ਰੋਡ ਦੇ ਉੱਤੇ ਸਥਿਤ ਹੈ, ਉੱਥੇ ਮੇਰੀ ਡਿਊਟੀ ਬਤੌਰ ਹੈੱਡ ਗ੍ਰੰਥੀ ਵੀ ਰਹੀ। ਔਰ ਉਹਨਾਂ ਦਿਨਾਂ ਦੇ ਵਿੱਚ ਹੀ ਮੇਰੀ ਬੜੀ ਦਿਲੀ ਖੁਆਇਸ਼ ਹੋਈ ਕਿ ਇੱਕ ਕਿਤਾਬ ਲਿਖੀ ਜਾਵੇ ਜੋ ਕਿ ਇਸਲਾਮ ਦੇ ਮਹਾਂਪੁਰਸ਼ ਅਣਗੌਲੇ ਰਹਿ ਗਏ ਨੇ ਔਰ ਉਹਨਾਂ ਮਹਾਂਪੁਰਸ਼ਾਂ ਦੇ ਵਿੱਚੋਂ ਇੱਕ ਮਹਾਂਪੁਰਸ਼ ਦਾ ਮੈਂ ਜ਼ਿਕਰ ਜ਼ਰੂਰੀ ਸਮਝਦਾ, ਸਰਮਦ ਮਹਾਂਪੁਰਸ਼ ਔਰ ਇਸੇ ਪ੍ਰਕਾਰ ਕਾਜੀ ਰੁਕਨਦੀਨ ਜਿਨ੍ਹਾਂ ਨੂੰ ਫਾਕਾ ਕਾਸ਼ੀ ਕਰਕੇ ਉਹਨਾਂ ਦੇ ਹੀ ਜਮਾਤ ਦੇ ਲੋਕਾਂ ਨੇ ਸ਼ਹੀਦ ਕੀਤਾ। ਗੁਰਸਿੱਖੀ ਦੇ ਬਦਲੇ ਐਸੇ ਮਹਾਂਪੁਰਸ਼ਾਂ ਨੇ, ਗੁਰੂ ਨਾਨਕ ਨਾਮ ਲੇਵਾ ਸਿੱਖ ਸੀ ਕਾਜੀ ਰੁਕਨਦੀਨ ਸਾਹਿਬ। ਸੋ ਐਸੇ ਮਹਾਂਪੁਰਸ਼ ਜਿਹੜੇ ਅਣਗੌਲੇ ਰਹਿ ਗਏ, ਜਿਨ੍ਹਾਂ ਨੇ ਧਰਮ ਦੇ ਪਿੱਛੇ ਆਪਣੀ ਸ਼ਹੀਦੀ ਦਿੱਤੀ, ਐਸੇ ਮਹਾਂਪੁਰਸ਼ਾਂ ਦੇ ਜੀਵਨੀ ਲਿਖਣ ਦਾ ਬੜਾ ਹਿਰਦੇ ਵਿੱਚ ਚਾਅ ਆਇਆ ਤੇ ਉਹ ਕਿਤਾਬ ਲਿਖਣ ਦੇ ਮੁਤਲਕ, ਕਿਉਂਕਿ ਮੈਂ ਕੋਈ ਇੰਨਾ ਵਿਦਵਾਨ ਜਾਂ ਲਿਖਾਰੀ ਨਹੀਂ ਹਾਂ, ਤੇ ਦਾਸ ਨੇ ਨਜ਼ਦੀਕ ਜਦੋਂ ਵਿਦਵਾਨਾਂ ਦੀ ਜਦੋਂ ਖੋਜਬੀਨ ਕੀਤੀ ਤੇ ਉਸ ਵੇਲੇ ਇੱਕ ਨਾਂ ਆਇਆ ਹਰਮਨ ਪਿਆਰੇ ਸੰਸਾਰ ਦੇ ਪ੍ਰਸਿੱਧ ਸਾਰਿਆਂ ਦੇ ਸਾਂਝੇ ਸਿੰਘ ਸਾਹਿਬ ਗਿਆਨੀ ਸ਼ੇਰ ਸਿੰਘ ਜੀ ਮਹਾਂਪੁਰਸ਼। ਦਾਸ ਨੇ ਉਹਨਾਂ ਦੇ ਨਾਲ ਕੰਟੈਕਟ ਕੀਤਾ। ਇਹ ਗੱਲ ਹੈ ਤਕਰੀਬਨ 17 ਜਾਂ 18 ਦੀ ਗੱਲ ਹੈ। ਫੋਨ 'ਤੇ ਮੇਰਾ ਕੰਟੈਕਟ ਹੋਇਆ ਔਰ ਫਿਰ ਮਹਾਂਪੁਰਸ਼ਾਂ ਦੇ ਨਾਲ ਕਾਫੀ ਬਚਨ ਵਿਚਾਰ ਹੁੰਦੇ ਰਹਿੰਦੇ ਸੀ। ਮੈਂ ਉਹਨਾਂ ਨੂੰ ਉਹ ਲਿਖ ਕੇ ਆਪਣੇ ਨੋਟਸ ਜਿਹੜੇ ਭੇਜਦੇ ਰਹਿਣਾ ਅਤੇ ਉਹ ਮਹਾਂਪੁਰਸ਼ਾਂ ਦੇ ਵਿੱਚੋਂ ਕਰੈਕਸ਼ਨ ਕਰਕੇ ਆ ਜੇ ਉਹ ਸਾਰੀ ਗੱਲਬਾਤ ਹੁੰਦੀ ਰਹੀ। ਪ੍ਰੇਮ ਪੈ ਗਿਆ। ਫਿਰ ਪ੍ਰੇਮ ਪੈਣ ਦੇ ਨਾਲ ਇਤਨਾ ਡੂੰਘਾ ਪ੍ਰੇਮ ਪੈ ਗਿਆ ਕਿਉਂਕਿ ਮਹਾਂਪੁਰਸ਼ਾਂ ਦਾ ਜੋ ਵਿਅਕਤਿਤਵ ਹੈ ਉਹ ਐਸਾ ਹੈ ਕਿ ਜਿਵੇਂ ਪੂਰੀ ਚਿਲਚਿਲੀ ਧੁੱਪ ਦੇ ਵਿੱਚ ਨਿੰਮ ਦੀ ਛਾਂ ਦੇ ਥੱਲੇ ਆਰਾਮ ਮਿਲਦਾ ਹੈ, ਐਸੇ ਗਿਆਨੀ ਸ਼ੇਰ ਸਿੰਘ ਮਹਾਂਪੁਰਸ਼ ਨੇ।
ਐਸੇ ਮਹਾਂਪੁਰਸ਼ ਨੇ ਜਿਵੇਂ ਚਿਲਚਿਲੀ ਧੁੱਪ ਦੇ ਵਿੱਚ ਛਾਂ ਦੀ ਪ੍ਰਾਪਤੀ ਹੁੰਦੀ ਹੈ, ਐਸੀ ਪ੍ਰਾਪਤੀ ਹੋਈ। ਸੋ ਮਹਾਂਪੁਰਸ਼ਾਂ ਦੇ ਨਾਲ ਪ੍ਰੇਮ ਬਣਿਆ। ਫਿਰ ਇੱਕ ਦਿਨ ਕੁਛ ਬਚਨ ਵਿਚਾਰ ਹੋ ਰਹੀ ਸੀ ਅਤੇ ਮਹਾਂਪੁਰਸ਼ਾਂ ਨੇ ਹੁਕਮ ਲਾਇਆ ਕਿ ਕਵੀ ਸੰਤੋਖ ਸਿੰਘ ਜੀ ਦੇ ਬਾਰੇ ਸਾਨੂੰ ਕੁਛ ਕਰਨਾ ਚਾਹੀਦਾ ਹੈ। ਕਾਫੀ ਚਿਰ ਤੋਂ ਲੱਗੇ ਹੋਏ ਆ। ਮਹਾਂਪੁਰਸ਼ 25 ਸਾਲ ਪਹਿਲਾਂ ਹਵੇਲੀ ਸਾਹਿਬ ਲੈਣ ਵਾਸਤੇ ਆਏ ਸੀ ਸਾਰੀ ਟੀਮ ਦੇ ਨਾਲ, ਪਰ ਕਾਫੀ ਕੀਮਤ ਜ਼ਿਆਦਾ ਸੀ ਉਸ ਵੇਲੇ ਮਹਾਂਪੁਰਸ਼ਾਂ ਕੋਲ। ਜਿਵੇਂ ਆਪ ਮਹਾਂਪੁਰਸ਼ਾਂ ਦਾ ਇੰਟਰਵਿਊ ਸੁਣਦੇ ਵੀ ਹੋ ਵੀ ਉਸ ਵੇਲੇ ਸਮਰੱਥਾ ਉਨੀ ਸੀ, ਅਤੇ ਫਿਰ ਉਹ ਪਰ ਜਿਹੜੀ ਉਹ ਮਨ ਦੀ ਠਸਕ ਸੀ ਉਹ ਉਸੇ ਤਰ੍ਹਾਂ ਹੀ ਸੀ ਬਰਕਰਾਰ, ਕਿਉਂਕਿ ਮਹਾਂਪੁਰਸ਼ ਕਵੀ ਸੰਤੋਖ ਸਿੰਘ ਜੀ ਨੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਕਾਰਜ ਕੀਤੇ ਨੇ ਉਹ ਅਣਗੌਲੇ ਰਹਿ ਗਏ ਨੇ, ਔਰ ਜਿਹੜੇ ਸੂਝਵਾਨ ਲੋਕ ਨੇ ਉਹਨਾਂ ਅਣਗੌਲੇ ਕੰਮਾਂ ਨੂੰ ਸਿਰੇ ਚੜ੍ਹਾਉਣ ਦੇ ਲਈ, ਉਹਨੂੰ ਪ੍ਰਕਾਸ਼ਮਾਨ ਕਰਨ ਦੇ ਲਈ ਤਤਪਰ ਰਹਿੰਦੇ ਨੇ ਸਮੇਂ ਸਮੇਂ ਅਨੁਸਾਰ। ਸੰਤ ਸਿੰਘ ਮਸਕੀਨ ਸਾਹਿਬ, ਭਾਈ ਵੀਰ ਸਿੰਘ ਜੀ, ਐਸੇ ਮਹਾਂਪੁਰਸ਼ਾਂ ਨੇ ਆ ਕੇ ਹਵੇਲੀ ਸਾਹਿਬ ਦੀ ਸੇਵਾ ਲੈਣ ਦੀ ਬੜੀ ਪੁਰਜ਼ੋਰ ਕੋਸ਼ਿਸ਼ਾਂ ਕੀਤੀਆਂ, ਪਰ ਸਮੇਂ ਦੀ ਤਕਾਜ਼ਾ ਉਹ ਜਿਹੜੀ ਸੇਵਾ ਜਿਹੜੀ ਹੈ ਉਹ ਪੋਸਟਪੋਨ ਹੁੰਦੀ ਰਹੀ ਪੰਥ ਖਾਲਸੇ ਕੋਲ ਨਹੀਂ। ਅਤੇ ਉਹ ਜਦੋਂ ਮੀਟਿੰਗ ਹੋਈ ਅਤੇ ਉਹ ਮੀਟਿੰਗ ਦੇ ਵਿੱਚ ਇਹ ਸਿੱਟਾ ਨਿਕਲਿਆ ਕਿ ਅਸੀਂ ਬੂੜੀਏ ਦੇ ਵਿੱਚ ਕੋਈ ਥਾਂ ਲੈ ਕੇ ਅਤੇ ਉੱਥੇ ਕਵੀ ਸੰਤੋਖ ਸਿੰਘ ਦੇ ਨਾਂ 'ਤੇ ਕੋਈ ਯੂਨੀਵਰਸਿਟੀ, ਕਾਲਜ, ਵਿਦਿਆਲਿਆ ਖੋਲ੍ਹੀਏ, ਕਿਉਂਕਿ ਦਾਸ ਦਾ ਜਿਹੜਾ ਨਗਰ ਹੈ ਉਹ ਯਮੁਨਾ ਨਗਰ ਹੈ, ਅਤੇ ਯਮੁਨਾ ਨਗਰ ਨੇੜੇ ਹੋਣ ਕਰਕੇ ਅਤੇ ਉੱਥੇ ਮੈਂ ਕਵਰ ਕਰ ਲੂँਗਾ। ਅਤੇ ਮਹਾਂਪੁਰਸ਼ਾਂ ਨੇ ਵੀ ਸਹਿਮਤੀ ਦੇ ਦਿੱਤੀ। ਫਿਰ ਬਾਬਾ ਜੀ ਨੇ ਹੁਕਮ ਲਗਾਇਆ ਕਿ ਤੁਸੀਂ ਪਹਿਲਾਂ ਗੁਰਦੁਆਰਿਆਂ ਦੇ ਵਿੱਚ ਕਥਾ ਔਰ ਸੰਥਿਆ ਦਾ ਪਹਿਰਾ ਸ਼ੁਰੂ ਕਰੋ। ਦਾਸ ਨੇ ਲੜੀਵਾਰ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ, ਦਸਮ ਮਹਾਰਾਜ ਦੀ ਸੰਥਿਆ ਪੜ੍ਹੀ ਹੈ, ਔਰ ਮਹਾਂਪੁਰਸ਼ਾਂ ਦੇ ਹੁਕਮ ਜਦੋਂ ਹੋ ਗਿਆ ਫਿਰ ਦਾਸ ਨੇ ਯਮੁਨਾ ਨਗਰ ਜਗਾਦਰੀ ਮਹਿਲਾਂ ਵਾਲੀ ਜੋ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲੜੀਵਾਰ ਉਹ ਆਰੰਭ ਕਰਵਾਈ। ਅਤੇ ਹੌਲੀ ਹੌਲੀ ਅੱਜ ਕੁਛ ਕੱਲ੍ਹ ਕੁਛ ਤਕਰੀਬਨ 250 ਵਿਦਿਆਰਥੀ ਜਮਾਤ ਦੇ ਵਿੱਚ ਇਕੱਠੇ ਹੋਣ ਲੱਗ ਪਏ ਅਲੱਗ ਅਲੱਗ ਥਾਵਾਂ ਦੇ ਗੁਰਦੁਆਰਿਆਂ ਦੇ ਵਿੱਚ, ਅਤੇ ਬਹੁਤ ਮਹਾਰਾਜ ਦੀ ਕਿਰਪਾ ਹੋਈ। ਇਸ ਦੇ ਨਾਲ ਨਾਲ ਸਾਡਾ ਵਿਚਾਰ ਇਹ ਸੀ ਕਿ ਕੋਈ ਇਮਾਰਤ ਵੀ ਹੋਣੀ ਚਾਹੀਦੀ ਹੈ, ਅਤੇ ਕਾਫੀ ਥਾਵਾਂ ਦੇ ਉੱਤੇ ਜਦੋਂ ਅਸੀਂ ਉਹਨੂੰ ਸਰਚਿੰਗ ਕੀਤੀ, ਕਿਉਂਕਿ ਕਵੀ ਜੀ ਦਾ ਜਿਹੜਾ ਸਥਾਨ ਹੈ ਉਹ ਜਮਨਾ ਦੇ ਕੰਢੇ ਦੇ ਉੱਤੇ ਦੱਸਿਆ ਜਾਂਦਾ ਹੈ, ਪਰ ਜਦੋਂ ਅਸੀਂ ਸਰਚ ਕਰਦੇ ਹਾਂ ਤਾਂ ਅੱਜ ਦੇ ਟਾਈਮ ਦੇ ਵਿੱਚ ਔਰ ਕਵੀ ਜੀ ਦੇ ਟਾਈਮ ਉਹ ਜਮਨਾ ਦਾ ਕੰਢਾ 3 ਕਿਲੋਮੀਟਰ ਪਰਾਂ ਜਾ ਚੁੱਕਿਆ। ਜਿੱਥੇ ਕਵੀ ਜੀ ਦਾ ਘਰ ਸੀ ਉੱਥੇ ਬਾਜ਼ਾਰ ਬਣ ਚੁੱਕੇ ਨੇ, ਅਤੇ ਮਾਹੌਲ ਇਨਵਾਇਰਮੈਂਟਲ ਚੇਂਜ ਹੋ ਗਿਆ, ਸਾਰਾ ਕੁਝ ਬਦਲ ਚੁੱਕਿਆ। ਫਿਰ ਗਿਆਨੀ ਪ੍ਰਿਤਪਾਲ ਸਿੰਘ ਜੀ, ਹੈੱਡ ਗ੍ਰੰਥੀ ਦੁੱਖ ਨਿਵਾਰਨ ਸਾਹਿਬ, ਭੁਪਿੰਦਰਪਾਲ ਸਿੰਘ, ਗਿਆਨੀ ਦਰਸ਼ਨ ਸਿੰਘ ਸ਼ਾਸਤਰੀ ਸਾਹਿਬ, ਸਿੰਘ ਸਾਹਿਬ ਗਿਆਨੀ ਸ਼ੇਰ ਸਿੰਘ ਜੀ, ਐਸੇ ਜਿਹੜੇ ਪ੍ਰਗਾੜ, ਗਿਆਨੀ ਸੁੱਖਾ ਸਿੰਘ ਵੀ ਸੀ ਮੀਟਿੰਗ ਦੇ ਵਿੱਚ। ਕਾਫੀ ਉਹ ਵੱਡੀ ਮੀਟਿੰਗ ਹੋਈ ਸੀ। ਉਹਦੇ ਵਿੱਚ ਅਸੀਂ ਡਿਸਕਸ ਕੀਤਾ ਕਿ ਕਵੀ ਸੰਤੋਖ ਸਿੰਘ ਜੀ ਦਾ ਜੋ ਥਾਂ ਹੈ ਉਹ ਬੂੜੀਏ ਵਿੱਚ ਅਸੀਂ ਬਣਾਈਏ ਜਾਂ ਅਸੀਂ ਕੈਥਲ ਦੇ ਵਿੱਚ, 2 ਆਪਸ਼ਨ ਸੀ। ਅਤੇ ਉਸ ਮੀਟਿੰਗ ਦੇ ਵਿੱਚ ਫਿਰ ਜਿਹੜੀ ਗੁਰਮਤਾ ਹੋਇਆ, ਉਹ ਗੁਰਮਤੇ ਦੇ ਵਿੱਚ ਇਹ ਆਇਆ ਕਿ ਕੈਥਲ ਵਾਲੀ ਹਵੇਲੀ ਜਿਹੜੀ ਹੈ ਉਹ ਜੀਰਨ ਹੋ ਚੁੱਕੀ ਹੈ, ਅਤੇ ਸਾਰੇ ਪੰਥ ਦੀ ਨਜ਼ਰ ਉਸ ਹਵੇਲੀ ਦੇ ਉੱਤੇ ਹੈ, ਅਤੇ ਉਸ ਦੇ ਉੱਤੇ ਆਪਾਂ ਪਹਿਰਾ ਲਗਾਈਏ। ਅਤੇ ਉਹ ਜਦੋਂ ਗੁਰਮਤਾ ਹੋ ਗਿਆ ਅਤੇ ਸਾਰੇ ਸਿੰਘਾਂ ਨੇ ਦਾਸ ਦੀ ਉੱਥੇ ਡਿਊਟੀ ਲਗਾਈ ਵੀ ਆਪ ਨੇ ਉੱਥੇ ਪਹਿਰਾ ਰੱਖਣਾ ਹੈ, ਬਾਕੀ ਸਿੰਘ ਜਿਹੜੇ ਨੇ ਉਹ ਵਿਚਰ ਕੇ ਪ੍ਰਚਾਰ ਕਰਨਗੇ ਅਤੇ ਆਪ ਜੀ ਨੇ ਉੱਥੇ ਰਹਿ ਕੇ ਸੇਵਾ ਨਿਭਾਉਣੀ ਹੈ। ਅਤੇ ਜਿਸ ਪ੍ਰਕਾਰ ਬਾਬਾ ਜੀ ਦਾ ਵੀ ਹੁਕਮ ਸੀ, ਅਤੇ ਫਿਰ ਉਸ ਤੋਂ ਪਹਿਲਾਂ ਇਹ ਸਾਰਾ ਕਾਰਜ ਕਰਨ ਤੋਂ ਪਹਿਲਾਂ ਟਰਸਟ ਬਣਾਈ ਗਈ। ਟਰਸਟ ਜੋ ਹੈ ਉਹ ਹਰਿਆਣੇ ਦੇ ਵਿੱਚ ਜਮਨਾ ਨਗਰ ਟਰਸਟ ਡੀਡ ਕਰਾਈ ਗਈ। ਜਿਹੜੇ ਗੁਰਮੁਖ ਪਿਆਰੇ ਗੁਰਮਤਿ ਦੇ ਆਸ਼ੇ ਨੂੰ ਸਵੀਕਾਰ ਕਰਨ ਵਾਲੇ ਔਰ ਕਵੀ ਸੰਤੋਖ ਸਿੰਘ ਦੇ ਪੂਰਨਿਆਂ ਉੱਤੇ ਚੱਲਣ ਵਾਲੇ ਐਸੇ ਜਿਹੜੇ ਗੁਰਮੁਖ ਪਿਆਰਿਆਂ ਦੀ ਇੱਕ ਟੀਮ ਟਰਸਟ ਦੇ ਵਿੱਚ ਪਾਈ ਗਈ ਹੈ। ਦ੍ਰਿੜ ਨਿਸ਼ਚੇ ਵਾਲੇ ਜਿਹੜੇ ਸਮਾਂ ਪੈਣ ਦੇ ਉੱਤੇ ਡਟ ਕੇ ਖਲੋ ਸਕਣ,
ਐਸੇ ਗੁਰਮੁਖ ਪਿਆਰੇ ਉਹ ਟੀਮ ਦੇ ਵਿੱਚ ਸ਼ਾਮਲ ਹੋਏ। ਫਿਰ ਟਰਸਟ ਬਣੀ। ਟਰਸਟ ਦੇ ਤਾਈਂ ਜਿਹੜੇ ਵਿਦਿਆਰਥੀਆਂ ਦੀ ਵਿੱਦਿਆ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ। ਅਤੇ ਫਿਰ ਉਹ ਟਰਸਟ ਨੇ ਇੱਥੇ ਆ ਕੇ ਕੈਥਲ ਦੇ ਵਿੱਚ ਸਾਰੀ ਜਾਂਚ ਪੜਤਾਲ ਕਰਕੇ ਹਵੇਲੀ ਸਾਹਿਬ ਨੂੰ ਲੈਣ ਦੀ ਪ੍ਰਕਿਰਿਆ ਸ਼ੁਰੂ ਕੀਤੀ। ਹਵੇਲੀ ਸਾਹਿਬ ਦੀ ਪ੍ਰਕਿਰਿਆ ਸ਼ੁਰੂ ਕੀਤੀ। ਇੱਥੇ ਆ ਜਿਹੜਾ ਹਿੱਸਾ ਤੁਸੀਂ ਵੇਖ ਰਹੇ ਹੋ, ਇਹ ਤਕਰੀਬਨ 70 ਸਾਲ ਤੋਂ ਹਿੱਸਾ ਵੀਰਾਨ ਪਿਆ ਸੀ। 70 ਸਾਲ ਤੋਂ ਇੱਥੇ ਕੋਈ ਵਸੋਂ ਨਹੀਂ ਸੀ। ਇਹ ਹਿੱਸਾ ਵੀ ਤਕਰੀਬਨ 30-35 ਸਾਲ ਤੋਂ ਬੰਦ ਸੀ, ਖੰਡਰ, ਔਰ ਕੋਈ ਆਵਾਜਾਵੀ ਨਹੀਂ। ਕੇਵਲ ਇੱਕ ਪਰਿਵਾਰ ਦਾ ਇੱਥੇ ਰਿਹਾਇਸ਼ ਸੀ ਅਤੇ ਉਹ ਪਰਿਵਾਰ ਆਪਣਾ ਰਹਿ ਰਿਹਾ ਸੀ। ਪਰ ਇਸ ਬਿਲਡਿੰਗ ਦੇ ਤਾਈਂ ਕੋਈ ਇਤਿਹਾਸਿਕ ਜਾਂ ਕੋਈ ਧਾਰਮਿਕ ਪ੍ਰੇਮ ਨਾ ਹੋਣ ਕਰਕੇ ਕੇਵਲ ਯੂਜ਼ ਐਂਡ ਥਰੋ ਵਾਲਾ ਕੰਮ ਸੀ। ਸਿੱਖ ਸੰਗਤ ਆਉਂਦੀ ਸੀ। ਸਿੱਖ ਸੰਗਤਾਂ ਜਿਹੜੀਆਂ ਨੇ ਉਹ 100 ਸਾਲ ਤੋਂ ਵੀ ਪਹਿਲਾਂ ਤੋਂ ਆ ਰਹੀਆਂ ਨੇ। 100 ਸਾਲਾਂ ਦੇ ਪ੍ਰਮਾਣ ਮਿਲਦੇ ਆ ਭਾਈ ਵੀਰ ਸਿੰਘ ਦੇ। ਔਰ ਸਿੱਖ ਸੰਗਤ ਨੇ ਆਉਣਾ। ਇੱਥੇ ਨਲਕਾ ਹੈਗਾ, ਫਿਲਹਾਲ ਤਾਂ ਇੱਥੇ ਲੱਕੜ ਪਈ ਹੈ, ਇੱਥੇ ਨਲਕਾ ਹੈ। ਸਿੱਖ ਸੰਗਤ ਨੇ ਆਉਣਾ ਇੱਥੋਂ ਅਤੇ ਉਹ ਨਲਕੇ ਦਾ ਪਾਣੀ ਪ੍ਰਸ਼ਾਦ ਸਮਝ ਕੇ ਪੀ ਕੇ ਅਤੇ ਵਾਹਿਗੁਰੂ ਵਾਹਿਗੁਰੂ ਕਰਦੇ ਹੋਏ, ਸਤਸੰਗਤ ਕਰਦੇ ਹੋਏ ਇੱਥੋਂ ਮੱਥਾ ਟੇਕ ਕੇ ਚਲੇ ਜਾਣਾ। ਅੱਜ ਤੋਂ 6 ਮਹੀਨੇ ਪਹਿਲਾਂ ਇੱਥੇ ਇੱਕ ਵਿਪਿਨ ਅਗਰਵਾਲ ਦਿੱਲੀ ਤੋਂ ਆਏ ਨੇ। ਉਹਨਾਂ ਦੀ ਉਮਰ 72 ਸਾਲ ਹੈ ਅਤੇ ਉਹ ਮੈਨੂੰ ਦੱਸ ਰਹੇ ਸੀ, ਉਹਨਾਂ ਦਾ ਜਨਮ ਇੱਥੇ ਹੋਇਆ। ਉਹ ਮੈਨੂੰ ਦੱਸ ਰਹੇ ਸੀ ਕਿ ਉਹਨਾਂ ਦੀ ਦਾਦੀ ਇਹ ਕਹਿੰਦੀ ਹੁੰਦੀ ਸੀ ਕਿ ਇਹ ਸਿੱਖਾਂ ਦੀ ਜਗ੍ਹਾ ਹੈ, ਉਹਨਾਂ ਨੇ ਸਾਡੇ ਕੋਲੋਂ ਲੈ ਲੈਣੀ ਹੈ। ਇਹ ਇਤਨਾ ਮਤਲਬ ਅਗਾਂਹ ਤੋਂ ਅਗਾਂਹ ਪੀੜ੍ਹੀ ਦਰ ਪੀੜ੍ਹੀ ਇਹ ਗੱਲ ਜਾਂਦੀ ਰਹੀ ਕਿ ਇਹ ਜਗ੍ਹਾ ਜਿਹੜੀ ਹੈ ਇਹ ਸਿੱਖਾਂ ਦੀ ਹੈ। ਫਿਰ ਭਾਈ ਵੀਰ ਸਿੰਘ ਹੋਣਾ ਨੇ ਵੀ ਗੁਰਪ੍ਰਤਾਪ ਸੂਰਜ ਦੇ ਵਿੱਚ ਬਕਾਇਦਾ ਫੋਟੋ ਪ੍ਰਿੰਟ ਕਰਵਾਈ ਹੈ, ਇਹਦੇ ਬਾਰੇ ਪੂਰਾ ਜਾਣਕਾਰੀ ਦਿੱਤੀ ਹੈ। ਸਭ ਤੋਂ ਜਿਹੜਾ ਇਹ ਕਹਿ ਲਈਏ ਹਵੇਲੀ ਦੇ ਲਈ ਜਿਹੜੀ ਬੜੀ ਵੱਡੀ ਸੇਵਾ ਤੇ ਭਾਈ ਵੀਰ ਸਿੰਘ ਕਰਕੇ ਗਏ ਨੇ, ਜਿਨ੍ਹਾਂ ਨੇ ਹਵੇਲੀ ਦੀ ਨਿਸ਼ਾਨਦੇਹੀ ਕਰੀ। ਕਿਉਂਕਿ ਇਹ ਜਿਹੜਾ ਕੈਥਲ ਏਰੀਆ ਹੈ ਇਹ ਹਵੇਲੀਆਂ ਦਾ ਏਰੀਆ ਹੈ। ਇਹਦੇ ਵਿੱਚ ਨਿਸ਼ਾਨਦੇਹੀ ਕਰ ਜਾਣੀ 100 ਸਾਲ ਪਹਿਲਾਂ। ਇਹ ਇੱਕ ਬੜੀ ਵੱਡੀ ਸੇਵਾ ਭਾਈ ਵੀਰ ਸਿੰਘ ਜੀ ਕਰ ਗਏ। ਅਤੇ ਫਿਰ ਜਦੋਂ ਇੱਥੇ ਅਸੀਂ ਆਏ ਤਾਂ ਕਾਫੀ ਇੱਥੇ ਉਬੜ ਖਾਬੜ ਅਤੇ ਪੂਰਾ ਡਸਟ ਔਰ ਡੈਬਰੀ ਪਈ ਹੋਈ ਸੀ, ਸਾਰੇ ਕਮਰੇ ਬੰਦ ਸੀ। ਅਤੇ ਫਿਰ ਜਦੋਂ ਇੱਥੇ ਆਉਣਾ ਸੀ ਅਤੇ ਸੰਤ ਗੁਰਵਿੰਦਰ ਸਿੰਘ ਮਾਂਡੀ ਸਾਹਿਬ ਵਾਲੇ ਮਹਾਂਪੁਰਸ਼ਾਂ ਨੇ ਵੀ ਅਰਦਾਸ ਕੀਤੀ। ਉੱਥੋਂ ਬਹੁਤ ਸਹਿਯੋਗ ਭੇਜਿਆ, ਪੂਰੀ ਟਰਾਲੀਆਂ ਭਰ ਕੇ ਉਹਨਾਂ ਦੀ ਸੰਗਤ ਨੇ ਆ ਕੇ ਇੱਥੋਂ ਤਕਰੀਬਨ ਉਸ ਦਿਨ ਮੈਨੂੰ ਯਾਦ ਹੈ ਵੀ 5 ਟਰਾਲੀਆਂ ਅਸੀਂ ਇੱਥੋਂ ਸਾਰਾ ਮਲਬਾ ਕੱਢਿਆ ਸੀ ਇੱਕ ਦਿਨ ਦੇ ਵਿੱਚ। ਪੂਰੀ ਜ਼ੋਰਾਂ ਸ਼ੋਰਾਂ ਦੇ ਨਾਲ ਸੇਵਾ ਇੱਕਦਮ ਹੀ ਸਫਾਈ ਹੋ ਗਈ। ਅਤੇ ਜਿਸ ਦਿਨ ਇੱਥੇ ਸਫਾਈ ਹੋਈ ਉਸੇ ਦਿਨ ਹੀ ਇੱਥੇ ਕੀਰਤਨ ਦਾ ਪ੍ਰਵਾਹ ਚੱਲ ਪਿਆ ਸੀ। ਜਪਜੀ ਸਾਹਿਬ ਦਾ ਪਾਠ ਗਿਆਨੀ ਸ਼ੇਰ ਸਿੰਘ ਜੀ ਨੇ ਕੀਤਾ ਅਤੇ ਰਾਗੀ ਸਿੰਘ ਬੁਲਾ ਕੇ ਇੱਥੇ ਕੀਰਤਨ ਉਸੇ ਦਿਨ ਹੀ ਸ਼ੁਰੂ ਕਰਤਾ ਸੀ। ਸੰਤ ਸਮਾਗਮ, ਹਾਂਜੀ। ਸੋ ਸੰਤ ਸਮਾਗਮ ਉਸੇ ਦਿਨ ਹੀ ਸ਼ੁਰੂ ਹੋ ਗਿਆ। ਫਿਰ ਹੌਲੀ ਹੌਲੀ ਜੋ ਇਹ ਗੱਲ ਹੈ 2020 ਦੀ, 2020 ਦੇ ਵਿੱਚ ਜਦੋਂ ਇਹ ਕਾਰਜ ਸ਼ੁਰੂ ਹੋਣਾ ਸੀ, ਇਹ ਹਵੇਲੀ ਲੈਣੀ ਸੀ, ਉਸ ਵੇਲੇ ਗਿਆਨੀ ਜੀ ਅਮਰੀਕਾ ਸੀ ਅਤੇ ਅਮਰੀਕਾ ਤੋਂ ਗਿਆਨੀ ਜੀ ਨੇ ਹੁਕਮ ਲਗਾਇਆ ਕਿ ਆਪ ਜੀ ਹਰਕੀ ਪੌੜੀ 'ਤੇ ਉੱਥੇ ਪਾਠ ਬੁੱਕ ਕਰਾਓ। ਗਿਆਨੀ ਜੀ ਨੇ ਅਮਰੀਕਾ ਤੋਂ ਕਿਹਾ ਅਤੇ ਫਿਰ ਦਾਸ ਨੇ ਪਤਾ ਕੀਤਾ ਕਿ ਉੱਥੇ ਆਮ ਬੰਦੇ ਦਾ ਪਾਠ ਨਹੀਂ ਹੋ ਸਕਦਾ, ਆਮ ਬੰਦਾ ਤਾਂ ਬੁੱਕ ਨਹੀਂ ਕਰਾ ਸਕਦਾ, ਬੜੇ ਹਾਈ ਲੈਵਲ ਦਾ। ਫਿਰ ਉੱਥੋਂ ਅਮਰੀਕਾ ਤੋਂ ਬਾਬਾ ਜੀ ਨੇ ਪਹਿਰਾ ਵਰਤਾਇਆ, ਸ਼ਹੀਦੀ ਪਹਿਰਾ। ਫਿਰ ਉਹ ਪਾਠ ਸਾਡਾ ਤਕਰੀਬਨ ਸ਼ਾਇਦ 1.5 ਮਹੀਨੇ ਦੇ ਅੰਤਰਾਲ ਦੇ ਵਿੱਚ ਹੀ ਉਹ ਪਾਠ ਸਾਡਾ ਬੁੱਕ ਹੋ ਗਿਆ। ਅਤੇ ਉਹ ਤਰੀਕ ਹੈ 29/7/2020। ਉਹ ਪਾਠ 2020 ਹੁਕਮਨਾਮਾ ਆਇਆ ਅਤੇ ਅਰਦਾਸ ਜਿਹੜੀ ਹੈ ਅੱਜ ਸ਼ਾਇਦ ਉਹ ਹੈੱਡ ਅਰਦਾਸੀਏ ਨੇ ਸਿੰਘ ਸਾਹਿਬ ਗਿਆਨੀ ਗੁਰਚਰਨ ਸਿੰਘ ਜੀ, ਉਹਨਾਂ ਮਹਾਂਪੁਰਸ਼ਾਂ ਨੇ ਇਸ ਹਵੇਲੀ ਸਾਹਿਬ ਦੀ ਅਰਦਾਸ ਕੀਤੀ ਹੈ। ਗਿਆਨੀ ਗੁਰਚਰਨ ਸਿੰਘ ਜੀ ਅਤੇ ਬੜੇ ਪ੍ਰੇਮ ਵਾਲੇ ਨੇ, ਕਵੀ ਜੀ ਨੂੰ ਬੜਾ ਉਹ ਮੰਨਣ ਵਾਲੇ ਨੇ। ਅਤੇ ਉਹਨਾਂ ਮਹਾਂਪੁਰਸ਼ਾਂ ਨੇ ਫਿਰ ਇੱਥੇ ਰਜਿਸਟਰੀਆਂ ਦਾ ਕੰਮ ਸ਼ੁਰੂ ਹੋਇਆ। ਅਤੇ ਰਜਿਸਟਰੀਆਂ ਤੋਂ ਪਹਿਲਾਂ ਬਿਆਨਾ ਕਰਾਉਣਾ ਸੀ ਅਤੇ 19 ਸਮਰੱਥਾ ਨਹੀਂ ਸੀ।
ਤੇ ਸਮਰੱਥਾ ਨਾ ਹੋਣ ਕਰਕੇ ਗੁਰਮਤਾ ਹੋਇਆ ਵੀ ਆਪਾਂ ਕਿਵੇਂ ਕਿਵੇਂ ਇਹ ਹਵੇਲੀ ਦਾ, ਕਿਉਂਕਿ ਇਹ ਤਕਰੀਬਨ 1.5 ਕਰੋੜ ਤੋਂ ਵੱਧ ਦਾ ਬਜਟ ਬਣ ਗਿਆ ਸੀ। ਤੇ ਫਿਰ ਹੌਲੀ ਹੌਲੀ ਜਦੋਂ ਰਜਿਸਟਰੀ ਬਿਆਨੇ ਤੇ ਗੱਲ ਆ ਗਈ, ਤੇ ਬਿਆਨਾ ਜਿਹੜਾ ਸੀ ਉਹ ਅਸੀਂ 6-6 ਮਹੀਨੇ ਦਾ ਕਰਾਇਆ, ਕਿ 6-6 ਮਹੀਨੇ। ਵੈਸੇ ਤਾਂ ਇੱਥੇ ਇੰਡੀਆ ਦੇ ਵਿੱਚ ਐਸਾ ਚੱਲਦਾ ਕਿ 2 ਮਹੀਨੇ ਤੋਂ ਬਾਅਦ ਬਿਆਨਾ ਨਹੀਂ ਲਿਖਿਆ ਜਾਂਦਾ, ਪਰ ਅਸੀਂ ਹੱਥ ਪੈਰ ਜੋੜ ਕੇ ਫਿਰ ਉਹ ਜਿਹੜੇ ਇੱਥੇ ਜਿਨ੍ਹਾਂ ਦੀ ਪ੍ਰੋਪਰਟੀ ਸੀ 6-6 ਮਹੀਨੇ ਦਾ ਬਿਆਨਾ ਕਰਾਇਆ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਅਰਦਾਸ ਕੀਤੀ ਵੀ ਸੱਚੇ ਪਾਤਸ਼ਾਹ, हे ਗੁਰੂ ਰਾਮਦਾਸ ਮਹਾਰਾਜ, ਘਟ ਘਟ ਕੇ ਜਾਣਨ ਵਾਲੇ, ਇਹ ਤੁਹਾਡਾ ਕਾਰਜ ਹੈ ਕਵੀ ਸੰਤੋਖ ਸਿੰਘ, ਤੁਸੀਂ ਕਰਾਉਣਾ ਹੈ, ਸਾਡੇ ਕੋਲ ਸਮਰੱਥਾ ਨਹੀਂ ਸੀ। ਫਿਰ ਉਹ ਤਕਰੀਬਨ ਮਹਾਰਾਜ ਨੇ ਐਸੀ ਦਇਆ ਕੀਤੀ, ਐਸੀ ਕਿਰਪਾ ਕੀਤੀ, ਇਹ ਸਾਰਾ ਰਜਿਸਟਰੀਆਂ ਦਾ ਕੰਮ 2.5 ਮਹੀਨੇ 'ਚ ਪੂਰਾ ਹੋ ਗਿਆ। ਜਿਹੜੇ 6-6 ਮਹੀਨੇ ਦਾ ਅਸੀਂ ਬਿਆਨਾ ਲੈ ਕੇ ਤੁਰ ਰਹੇ ਸੀ, ਤੇ ਐਸੀ ਕਿਰਪਾ ਹੋਈ, ਉਹ 2.5 ਮਹੀਨਿਆਂ ਦੇ ਵਿੱਚ ਸਾਰਾ ਰਜਿਸਟਰੀਆਂ ਵੀ ਕਰਾ ਲਈਆਂ। ਤੇ ਮਹਾਰਾਜ ਦੀ ਕਿਰਪਾ। ਫਿਰ ਇਹ ਪ੍ਰੋਬਲਮ ਸੀ ਕਿ ਜਿਹੜੇ ਕੋਈ ਸਿੰਘ ਆਣਗੇ ਪੜ੍ਹਨ ਵਾਲੇ, ਕਿਉਂਕਿ ਪੜ੍ਹਾਈ ਦਾ ਕੰਮ ਤਕਰੀਬਨ 450 ਸਟੂਡੈਂਟਸ ਤੱਕ ਪਹੁੰਚ ਗਿਆ ਸੀ। ਔਰ ਜਿੱਥੇ ਗਿਆਨੀ ਜੀ ਨੇ ਇੱਥੇ ਇੰਡੀਆ ਦੇ ਵਿੱਚ ਪੜ੍ਹਾਉਣ ਦੀ ਸੇਵਾ ਲਗਾਈ, ਉੱਥੇ ਵਿਦੇਸ਼ਾਂ ਦੇ ਵਿੱਚ ਵੀ US, UK ਐਂਡ ਆਸਟ੍ਰੇਲੀਆ, ਮਲੇਸ਼ੀਆ ਐਂਡ ਅਦਰ ਕੰਟਰੀਜ਼ ਦੇ ਵਿੱਚ ਵੀ ਜਿੱਥੇ ਗਿਆਨੀ ਜੀ ਨੇ ਸਟੂਡੈਂਟਸ ਮੈਨੂੰ ਦਿੱਤੇ, ਉੱਥੇ ਫਿਰ ਰਿਹਾਇਸ਼ ਦੀ ਬੜੀ ਆ ਰਹੀ ਸੀ ਵੀ ਹੁਣ ਅਸੀਂ ਇੱਥੇ ਰਹਿ ਕੇ ਸੇਵਾ ਕਰਾਉਣੀ ਹੈ। ਕੋਈ ਸਿੰਘ ਸਾਹਿਬ, ਕਿਉਂਕਿ ਇਹ ਸਥਾਨ ਜਿਹੜਾ ਹੈ ਇਹ ਸਾਰੇ ਪੰਥ ਦਾ ਸਾਂਝਾ ਸਥਾਨ ਹੈ, ਤੇ ਜਿਹੜਾ ਕੋਈ ਆਏਗਾ ਉਹਦੇ ਰਿਹਾਇਸ਼ ਦੀ ਉਹ ਸਾਰੇ ਪ੍ਰਬੰਧ ਵਾਸਤੇ ਸਾਨੂੰ ਕੋਈ ਨਾ ਕੋਈ ਘਰ ਚਾਹੀਦਾ ਸੀ। ਫਿਰ ਸਾਹਮਣੇ ਵਾਲਾ ਘਰ ਜਿਹੜਾ ਹੈ, ਇਹ ਸਾਹਮਣੇ ਵਾਲਾ ਘਰ ਵੀ ਜਿਹੜਾ ਹੈ ਉਹ ਲਿਆ ਗਿਆ। ਸੋ ਇਹ ਸਾਰਾ ਜਿੰਨਾ ਵੀ ਪ੍ਰਬੰਧ ਹੈ, ਇਹ ਮਹਾਰਾਜ ਦੀ ਕਿਰਪਾ ਦੇ ਦੁਆਰਾ, ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਦੁਆਰਾ, ਸੱਜਣ ਪੁਰਸ਼ਾਂ ਦੀ ਅਰਦਾਸ ਦੇ ਨਾਲ ਇਹ ਸਾਰਾ ਕੰਮ ਅੱਜ ਇਸ ਥਾਂ 'ਤੇ ਪਹੁੰਚਿਆ ਹੈ ਕਿ ਅੱਜ ਹਿੰਦੁਸਤਾਨ ਦੀ ਜਿਹੜੇ ਜਾਣੇ ਮਾਣੇ ਲੋਕ ਨੇ, CRCI ਲਿਮਟਿਡ ਕੰਪਨੀ, ਮੈਡਮ ਗੁਰਮੀਤ ਸੰਘਾ ਰਾਏ, ਜਿਨ੍ਹਾਂ ਨੇ ਇਤਿਹਾਸਿਕ ਹੈਰੀਟੇਜ ਦਾ ਕੰਮ ਕਰਨ ਦੇ ਵਿੱਚ ਮੈਂ ਕਹਾਂਗਾ ਡਾਕਟਰੀ ਕੀਤੀ ਹੋਈ ਹੈ। ਜਦੋਂ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਅੱਜ ਮੈਨੂੰ ਥੋੜ੍ਹਾ ਜਿਹਾ ਬੜਾ ਆਊਟ ਫੀਲ ਹੁੰਦਾ ਵੀ ਇਹ ਜਿਹੜੀਆਂ ਇਮਾਰਤਾਂ ਨੇ, ਇਹ ਸੀਮੈਂਟਡ ਦੀ ਇਮਾਰਤਾਂ ਦੇ ਨਾਲੋਂ ਲੱਖਾਂ ਗੁਣਾ ਵਧੀਆਂ ਨੇ। ਮੈਂ ਇੱਕ ਗੱਲ ਤੋਂ ਬੜਾ ਪ੍ਰਭਾਵਿਤ ਹੋਇਆ ਕਿ ਇਹ ਜਿਹੜੀ ਮਟੀਰੀਅਲ ਲੱਗਿਆ, ਇਹ ਜੀਵੰਤ ਮਟੀਰੀਅਲ ਹੈ। ਮਿੱਟੀ ਕਦੇ ਨਹੀਂ ਮਰਦੀ, ਲੱਕੜੀ ਨਹੀਂ ਮਰਦੀ, ਜਿਹੜੀ ਇੱਟਾਂ ਹਨ ਇਹ ਵੀ ਜੀਵੰਤ ਹਨ। ਪਰ ਜਿਹੜਾ ਅਸੀਂ ਥੋੜ੍ਹਾ ਸੀਮਿੰਟ ਦੇ ਵਿੱਚ ਚਲੇ ਜਾਂਦੇ ਹਾਂ, ਸੀਮਿੰਟ ਜੜ ਹੋ ਜਾਂਦਾ ਹੈ ਕੁਝ ਸਮੇਂ ਤੋਂ ਬਾਅਦ। ਫਿਰ ਟੀਮ ਦੀ ਸਾਡੀ ਇਹੀ ਮਨਸ਼ਾ ਸੀ, ਇੱਛਾ ਸੀ ਕਿ ਇਹਨੂੰ ਉਸੇ ਤਰ੍ਹਾਂ ਹੀ ਜਾਗਰਤ ਕੀਤਾ ਜਾਵੇ, ਤੇ ਇਹਨੂੰ ਉਸੇ ਪ੍ਰਕਾਰ ਜਾਗਰਤ ਕੀਤਾ ਜਾਵੇ ਜਿਵੇਂ ਗੁਰੂ ਅਰਜਨ ਦੇਵ ਜੀ ਦੇ ਵੇਲੇ ਜਦੋਂ ਧਾਮਾਂ ਦੀ ਸੇਵਾ ਹੋਈ ਹੈ, ਚੂਨੇ ਦੀ ਪਸਾਈ ਹੋਣੀ, ਤੇ ਇਸੇ ਤਰ੍ਹਾਂ ਇੱਟਾਂ ਤਿਆਰ ਕਰਨੀਆਂ, ਤੇ ਮਿੱਟੀ ਦੇ ਕੰਮ, ਉਹ ਜਿਹੜੀ ਇੱਕ ਬੜੀ ਚੀਜ਼ ਹੈ ਕਿ ਉਸੇ ਤਰੀਕੇ ਨਾਲ ਬਿਲਡਿੰਗ ਨੂੰ ਤਿਆਰ ਕੀਤਾ ਜਾਵੇ। ਇੱਕ ਬੜੀ ਯੂਨੀਕ ਸੋਚ ਤੇ ਬੜਾ ਹੀ ਮੁਸ਼ਕਲ ਕੰਮ ਨੂੰ ਆਰੰਭ ਕਰਨ ਦੀ ਇਹ ਫੈਸਲਾ ਲਿਆ ਗਿਆ। ਸੋ ਫਿਰ ਜਦੋਂ ਖੋਜ ਹੋਈ ਤੇ ਐਸੇ ਜਿਹੜੇ ਵਿਦਵਾਨ ਲੋਕ ਨੇ, ਮੈਡਮ ਗੁਰਮੀਤ ਸੰਘਾ ਰਾਏ ਜੀ, ਇਹਨਾਂ ਦੇ ਨਾਲ ਜਿਹੜੇ ਸਟਰਕਚਰਲ ਇੰਜੀਨੀਅਰ ਨੇ, ਮੇਹੁਲ ਸ਼ਾਹ ਜੀ ਅਹਿਮਦਾਬਾਦ ਤੋਂ, ਤੇ ਅਜੈਦੀਪ ਸਰ, ਤੇ ਇਸੇ ਪ੍ਰਕਾਰ ਮਨਿੰਦਰ ਗਿੱਲ ਸਰ, ਤੇ ਇਹ ਟੀਮ ਜਿਹੜੀ ਹੈ ਇਹ ਸਾਰੀ ਗਠਿਤ ਹੋਈ। ਔਰ ਇਹ ਟੀਮ ਨੂੰ ਜਿਹੜਾ ਅਸੀਂ ਇਕੱਠਾ ਕਰਕੇ ਮੀਟਿੰਗ ਕੀਤੀ ਸਾਰੇ ਦੇ ਵਿੱਚ, ਇਹਦੇ ਵਿੱਚ ਫਿਰ ਐਂਟਰੀ ਹੋਈ ਭਾਈ ਸਾਹਿਬ ਭਾਈ ਜਸਦੀਪ ਸਿੰਘ UK। ਜਸਦੀਪ ਸਿੰਘ ਵੀ ਸਾਡੇ ਨਾਲ ਉਹਨਾਂ ਦਿਨਾਂ ਦੇ ਵਿੱਚ ਹੀ ਜਿਹੜੇ ਕਲੋਜ਼ ਆਏ, ਤੇ ਬੜੇ ਪ੍ਰੇਮੀ ਸੱਜਣ ਨੇ, ਸੇਵਾ ਉਹ ਨਿਭਾ ਰਹੇ ਨੇ। ਤੇ ਇਸ ਪ੍ਰਕਾਰ ਇਹ ਸਾਰੀ ਟੀਮ ਜਿਹੜੀ ਹੈ ਇਹ ਕਾਫੀ ਅੱਛੇ ਤਰੀਕੇ ਦੇ ਨਾਲ ਵਰਕਿੰਗ ਕਰ ਰਹੀ ਹੈ, ਕਿਉਂਕਿ ਚੂਨਾ ਜਿਹੜਾ ਹੈ, ਇਹ ਚੂਨਾ ਇਹਨੂੰ ਤਿਆਰ ਕਰਨਾ, ਮਟੀਰੀਅਲ ਨੂੰ ਤਿਆਰ ਹੁੰਦੇ ਵੇਖਣਾ, ਦੀਵਾਰਾਂ ਦੀ ਚਣਾਈ ਵੇਖਣੀ, ਲੱਕੜੀ ਦਾ ਕੰਮ ਵੇਖਣਾ, ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਹਿਸਟਰੀ ਕ੍ਰੀਏਟ ਹੋਣ ਵਰਗਾ ਇੱਕ ਮੈਨੂੰ ਮਹਿਸੂਸ ਹੋ ਰਿਹਾ। ਕਿਉਂਕਿ ਜਿਵੇਂ ਅਸੀਂ ਤਾਂ 4 ਸਾਲ ਤੋਂ ਇੱਥੇ ਵੇਖ ਰਹੇ ਹਾਂ, ਤਕਰੀਬਨ
ਤੇ ਜਦੋਂ ਇਹ ਮਟੀਰੀਅਲ ਤਿਆਰ ਹੋਣਾ ਤੇ 1.5-2 ਮਹੀਨੇ ਤੇ ਪਹਿਲਾਂ ਚੂਨੇ ਨੂੰ ਤਿਆਰ ਹੋਣ ਦੇ ਵਿੱਚ ਹੀ ਲੱਗਦੇ ਹਨ। ਸੋ ਇੱਕ ਇੱਕ ਚੀਜ਼ ਦੇ ਵਿੱਚ ਆਪਣੇ ਆਪ ਦੇ ਵਿੱਚ ਬੜੀ ਲੰਮੀ ਉਹਦੀ ਡਾਕੂਮੈਂਟਰੀ ਹੈ, ਬੜੀ ਲੰਮੀ ਉਹਦੀ ਪਰਿਭਾਸ਼ਾ ਹੈ, ਇਹ ਹਰੇਕ ਚੀਜ਼ ਦੀ। ਜੇ ਸੁਰਖੀ ਹੈ ਤੇ ਉਹਦੀ ਆਪਣੀ ਹੈ, ਜੇ ਚੂਨਾ ਤੇ ਉਹਦੀ ਆਪਣੀ ਹੈ, ਇੱਟਾਂ ਨੂੰ ਸਫਾਈ ਦੀ, ਤੇ ਇਸੇ ਤਰ੍ਹਾਂ ਮਲਬੇ ਨੂੰ ਕਿਵੇਂ, ਕਿਉਂਕਿ ਇਹ ਜਗ੍ਹਾ ਬੜੀ ਕੰਜਸਟਿੰਗ ਹੈ ਜਗ੍ਹਾ, ਵਾਹੀਕਲ ਦਾ ਆਉਣਾ ਜਾਣਾ ਬੜਾ ਮੁਸ਼ਕਿਲ ਹੈ। ਤੇ ਹੋਰ ਇਹਨਾਂ ਚੀਜ਼ਾਂ ਦੇ ਵਿੱਚ ਜਦੋਂ ਇਹ ਸੇਵਾ ਚੱਲਦੀ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਇੱਕ ਅਮੇਜ਼ਿੰਗ ਜਿਹਾ ਕੰਮ ਹੋਈ ਜਾ ਰਿਹਾ ਹੈ। ਤੇ ਅੱਜ ਸਾਡੇ ਕੋਲ ਡਾਕਟਰ ਰੇਸ਼ਮ ਸਿੰਘ ਜੀ ਤੇ ਹੋਰ ਉਹਨਾਂ ਦੇ ਨਾਲ ਦੀ ਟੀਮ ਪਹੁੰਚੀ ਹੋਈ ਹੈ। ਬੜਾ ਇਹਨਾਂ ਨੂੰ ਮਿਲ ਕੇ ਖੁਸ਼ੀ ਹੋਈ ਹੈ। ਮੈਂ ਗਿਆਨੀ ਸ਼ੇਰ ਸਿੰਘ ਜੀ ਵੱਲੋਂ ਵੀ ਹਾਜ਼ਰੀ ਲਵਾਉਂਦਾ ਵਾਂ। ਗਿਆਨੀ ਸ਼ੇਰ ਸਿੰਘ ਜੀ ਬੜੇ ਪ੍ਰੇਮ ਦੇ ਨਾਲ, ਇਹਨਾਂ ਸਾਰੇ ਦੇ ਨਾਲ ਪ੍ਰੇਮ ਦੇ ਨਾਲ ਮਿਲਦੇ ਨੇ, ਔਰ ਜਦੋਂ ਵਿਦੇਸ਼ ਜਾਂਦੇ ਨੇ ਇਹ ਸਿੰਘਾਂ ਦਾ ਬੜਾ ਪ੍ਰੇਮ ਰਹਿੰਦਾ ਹੈ। ਬੜੀ ਚੜ੍ਹਦੀ ਕਲਾ ਦੇ ਨਾਲ ਏਅਰਪੋਰਟ 'ਤੇ ਗਿਆਨੀ ਜੀ ਨੂੰ ਲੈਣ ਆਉਣਗੇ, ਤੇ ਘਰਾਂ ਦੇ ਵਿੱਚ ਪ੍ਰਬੰਧ, ਹੋਰ ਵੀ ਸਾਰੇ ਪੰਥ ਦਾ ਬੜਾ ਪ੍ਰੇਮ ਹੈ ਸਾਰੇ ਵਰਲਡ ਦੇ ਵਿੱਚ, ਕਿਉਂਕਿ ਇਹ ਸਥਾਨ ਜਿਹੜਾ ਇਹ ਵਰਲਡ ਦਾ ਉਹ ਸਥਾਨ ਹੈ ਜਿੱਥੇ ਸਾਰਾ ਪੰਥ ਇੱਕ ਹੋ ਕੇ ਨਤਮਸਤਕ ਹੁੰਦਾ ਹੈ। ਸੋ ਫਿਲਹਾਲ ਤੇ ਇੰਟਰਵਿਊ ਦੇ ਵਿੱਚ ਇਤਨਾ ਹੀ ਮੈਂ ਬੇਨਤੀ ਕਰੂੰਗਾ ਕਿ ਇਹ ਜਿਹੜਾ ਸਥਾਨ ਹੈ ਇਹ ਸਾਰਿਆਂ ਦਾ ਸਾਂਝਾ ਸਥਾਨ ਹੈ, ਸਾਰਿਆਂ ਦਾ ਸਾਂਝਾ ਸਥਾਨ ਹੈ। ਤੇ ਮਹਾਰਾਜ ਨੇ ਕਿਰਪਾ ਕੀਤੀ ਹੈ, ਇਹ ਮੇਰੀ ਆਪਣੀ ਸੋਚ ਹੈ ਕਿ 21ਵੀਂ ਸਦੀ ਦੇ ਵਿੱਚ ਜਦੋਂ ਲਿਖਿਆ ਜਾਏਗਾ ਤੇ ਇਹ ਜਿਹੜੀ ਸੇਵਾ ਹੈ ਇਹਨੂੰ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਏਗਾ। 21ਵੀਂ ਸਦੀ ਦੀ ਇਹ ਮਹਾਨ ਸੇਵਾ ਚੱਲ ਰਹੀ ਹੈ। ਆਪ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਆ ਕੇ ਦਰਸ਼ਨ ਪਰਸ਼ਨ ਕਰੋ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਥਿਆ ਕਰੋ। ਲੜੀਵਾਰ ਹਸਤ ਲਿਖਤ ਇਹ ਇੱਕ ਇੱਥੇ ਦਾ ਇੱਕ ਵੱਡਾ ਮੋਟਿਵ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਔਰ ਭਾਈਚਾਰੇ ਦਾ ਉਪਦੇਸ਼। ਕਵੀ ਸੰਤੋਖ ਸਿੰਘ ਜੀ ਦੀ ਇਹ ਜੋ ਹਵੇਲੀ ਹੈ ਇਹਦਾ ਨਾਮ ਗੁਰਦੁਆਰਾ ਹਵੇਲੀ ਸਾਹਿਬ ਸੂਰਜ ਪ੍ਰਕਾਸ਼ ਨਾਮਕਰਨ ਕੀਤਾ ਗਿਆ ਹੈ। ਔਰ ਇਹ ਜੋ ਸੇਵਾ ਚੱਲ ਰਹੀ ਹੈ, ਇਹ ਸੇਵਾ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋ ਪ੍ਰਕਾਸ਼ ਹੈ ਉਹ ਉੱਪਰ ਵਾਲੇ ਥਾਂ ਦੇ ਉੱਤੇ ਕਰਨ ਦੀ ਵਿਚਾਰ ਬਣੀ ਹੋਈ ਹੈ। ਉੱਪਰ ਵਾਲੇ ਥਾਂ ਦੇ ਉੱਤੇ ਇੱਥੇ ਪ੍ਰਕਾਸ਼, ਥੱਲੇ ਲਾਇਬ੍ਰੇਰੀ, ਇੱਥੇ ਲੰਗਰ ਦਾ ਜਿਵੇਂ ਗੁਰਮਤਾ ਹੋਇਆ ਇੱਥੇ ਲੰਗਰ ਹੋਏਗਾ, ਔਰ ਅਗਲੇ ਪਾਸਿਓਂ ਇੱਥੇ ਜਾ ਕੇ ਗਲੀ ਉਹ ਅਗਲੇ ਪਾਸੇ ਐਗਜੀਬਿਸ਼ਨ ਹਾਲ ਔਰ ਉੱਪਰ ਰਿਹਾਇਸ਼ੀ ਕਮਰਾ। ਸੋ ਇਹ ਸਾਰਾ ਜਿਹੜਾ ਸਟਰਕਚਰ ਦਾ ਕੰਮ ਹੈ ਇਹ ਚੱਲ ਰਿਹਾ। ਇੱਥੇ ਬਾਥਰੂਮ ਹੈ, ਲੈਟਰਿੰਗ ਹੈ, ਅਤੇ ਇਸ਼ਨਾਨ ਘਰ ਨੇ, ਅਤੇ ਸੰਗਤਾਂ ਦੇ ਬਹਿਣ ਲਈ ਖਲੋਣ ਦੇ ਲਈ ਉਹ ਸਾਰਾ ਜਿਹੜਾ ਮਤਲਬ ਕ੍ਰਮ ਅਨੁਸਾਰ ਉਹ ਸਾਰਾ ਸੰਗਤਾਂ ਦੇ ਸਾਹਮਣੇ ਆਉਂਦਾ ਜਾਏਗਾ। ਬਾਕੀ ਮੈਂ ਸਾਰੀ ਟੀਮ ਨੂੰ ਜੋ ਸੰਗਤਾਂ ਸੁਣ ਰਹੀਆਂ ਨੇ, ਸਾਰੀ ਮੈਂ ਭਾਈ ਰੇਸ਼ਮ ਸਿੰਘ ਜੀ ਦੀ ਟੀਮ ਦਾ ਧੰਨਵਾਦ ਕਰਦਾ ਹਾਂ। ਅੱਜ ਭਾਈ ਰੇਸ਼ਮ ਸਿੰਘ ਜੀ ਇੱਥੇ ਪਹੁੰਚੇ ਨੇ, ਉਹਨਾਂ ਦਾ ਮੈਂ ਜੀਓ ਆਇਆ ਕਹਿੰਦਾ ਹਾਂ, ਔਰ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ। ਔਰ ਬਾਰ-ਬਾਰ ਮੈਂ ਇਹਨਾਂ ਨੂੰ ਬੇਨਤੀ ਕਰ ਰਿਹਾ ਕਿ ਆਪ ਜੀ ਅੱਗੇ ਵੀ ਇੱਥੇ ਦਰਸ਼ਨ ਦੇਣ ਦੇ ਲਈ ਜ਼ਰੂਰ ਆਓ, ਔਰ ਸਾਰੀ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਕਿ ਆਪ ਵੀ ਸਾਰੇ ਇੱਥੇ ਦਰਸ਼ਨ ਕਰਨ ਦੇ ਲਈ ਆਓ। ਇੱਥੇ ਇੱਕ ਬੜਾ ਯੂਨੀਕ ਕੰਮ ਚੱਲ ਰਿਹਾ ਹੈ। ਜਾਂ ਹੁਣ ਜਿਵੇਂ ਆ ਸਾਡੇ ਕੋਲ ਲੱਕੜ ਹੈ, ਇਹ ਲੱਕੜੀ ਗਾਰਡਰ ਦੀ ਤਰ੍ਹਾਂ ਯੂਜ਼ ਹੋਣੀ ਹੈ, ਪਰ ਇੱਥੇ ਗਾਰਡਰ ਦਾ ਯੂਜ਼ ਨਹੀਂ ਕੀਤਾ ਜਾ ਰਿਹਾ। ਇਹ ਜਿਹੜੀ ਚੀਜ਼ ਹੈ ਇਹ ਐਸੀ ਚੀਜ਼ਾਂ ਥੋੜ੍ਹੀ ਯੂਨੀਕ ਨੇ ਬਈ ਲੋਹੇ ਦੀ ਤਾਂ ਲੱਕੜ ਦਾ ਹੀ ਇਸਤੇਮਾਲ। ਜੇ ਹਵੇਲੀ ਦੇ ਵਿੱਚ ਲੱਕੜ ਲੱਗੀ ਹੈ ਤੇ ਲੱਕੜ ਹੀ ਲਗਾਈ ਜਾਵੇਗੀ। ਜੇ ਪੁਰਾਤਨ ਟਾਈਮ ਦੇ ਵਿੱਚ ਦੀਵੇ ਰੱਖਣ ਵਾਲੇ ਉਹ ਛੋਟੇ ਉਹ ਬਣਾਏ ਹੋਏ ਨੇ ਦੀਵੇ ਰੱਖਣ ਵਾਸਤੇ, ਤੇ ਉਹ ਉਸੇ ਤਰ੍ਹਾਂ ਹੀ ਉਹਨਾਂ ਨੂੰ ਰੱਖਿਆ ਜਾਏਗਾ। ਸੋ ਇਸ ਤਰੀਕੇ ਦੇ ਨਾਲ ਮੇਰੇ ਪੁਰਾਤਨਤਾ ਦੇ ਨਾਲ ਸੇਵਾ ਜਿਹੜੀ ਇਮਾਰਤ ਦੀ ਹੋ ਰਹੀ ਹੈ। ਗੁਰ ਸੇਵਾ ਤਪਾਂ ਸਿਰ ਤਪ ਸਾਰ, ਹਜ਼ਾਰਾਂ ਲੱਖਾਂ ਤਪਾਂ ਤੋਂ ਬਾਅਦ ਗੁਰੂ ਦੀ ਸੇਵਾ ਪ੍ਰਾਪਤ ਹੁੰਦੀ ਹੈ। ਇਹ ਐਸੀ ਫੀਲਿੰਗ ਜਿਹੜੀ ਹੈ ਇਹ ਸਾਡੀ ਸਾਰੀ ਟੀਮ ਦੇ ਵਿੱਚ ਹੈ, ਸਾਰੀ ਟੀਮ। ਔਰ ਇਹ ਟੀਮ ਜਿਹੜੀ ਹੈ ਇਹ ਤਕਰੀਬਨ 100 ਸਾਲ ਤੋਂ ਵੀ ਪਹਿਲਾਂ ਦੀ ਤੁਰੀ ਹੋਈ ਹੈ, ਜਿਨ੍ਹਾਂ ਦੇ ਵਿੱਚ ਭਾਈ ਵੀਰ ਸਿੰਘ ਜੀ ਵਰਗੇ, ਸੰਤ ਸਿੰਘ ਮਸਕੀਨ ਸਾਹਿਬ ਜੀ ਵਰਗੇ ਮਹਾਂਪੁਰਸ਼ ਇਹ ਸੇਵਾ ਦੇ ਵਿੱਚ ਨਿਰੰਤਰ ਆਪਣੀ ਸੇਵਾਵਾਂ ਅਰਦਾਸਾਂ ਦੇ ਦੁਆਰਾ ਇੱਥੇ ਤੱਕ ਪਹੁੰਚੇ ਆ। ਮੈਂ ਉਹਨਾਂ ਮਹਾਂਪੁਰਸ਼ਾਂ ਦਾ ਵੀ ਬੜਾ ਅੱਜ ਉਹਨਾਂ ਨੂੰ ਨਮਨ ਕਰਦਾ, ਜਿਨ੍ਹਾਂ ਨੇ ਇੱਥੇ ਆ ਕੇ ਸਮੇਂ ਅਨੁਸਾਰ ਉਹਨਾਂ ਨੇ ਆਪਣਾ ਯੋਗਦਾਨ ਪਾਇਆ, ਆਉਂਦੇ ਰਹੇ
ਤੇ ਬਾਕੀ ਇਹ ਕਾਰਜ ਜਿਹੜਾ ਸਾਰੀ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ। ਆਪ ਜੀ ਵੀ ਸਾਰੇ ਇੱਥੇ ਦਰਸ਼ਨ ਪਰਸ਼ਨ ਦਿਓ। ਭੁੱਲ ਗਲਤੀ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।